दिल दियां गल्लां करां बिलो तेरे नाल करां देवे तू जवाब ते मैं बिलो है सवाल करां रब दी सा तोड़ नी ओ तेरे अगे जोर नी ओ तेरे बिना जच्चिया ना दिल नू कोई होर नी ओ माली जिवें रख दे ख्याल बिलो फुल्लां दा नी ओवे तेरे नाल रह के तेरा मैं ख्याल करां। मैं चाहना भी आप पंजाब नू हॉलीवुड च ही रिप्रेजेंट करिए, सो मैं इंटरनेशनल सोच के ही चल रही। ओ तो जी लेजेंड ने, तो उन्हों का की ही कहना, उन्हों तो हमेशा इंस्पायर हों आया। बस उन्होंने देख के इंस्पीरेशन मिलती है भी एक दिन आप भी पहुँचा। मैं चाहता सीगा भी मैं जे सिंगर बना तो मैं पंजाबी गावा, बिकॉज मैनू पंजाबी नाल वैसे एक बहुत प्यार जहा है, लाइक यू नो आप कहने ना अपनी रूट्स है पंजाब च, सो वो कदे खत्म नहीं हो सकती। सारयां दा बहुत बहुत शुक्रिया जिहड़ा मैनू इन्ना ज़्यादा प्यार दे रहे ने, शिवजोत भाजी, रवनीत भाजी, हाँ जी हाँ जी, गोल्डी भाजी, सत्ता भाजी, सारयां दा बहुत बहुत थैंक्स। ਸਤਿ ਸ਼੍ਰੀ ਅਕਾਲ ਪੰਜਾਬ ਪਲੱਸ ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਸ਼ਿਵਾਂਗੀ, ਦੇਖੋ ਅੱਜ ਤੁਹਾਡੀ ਮੁਲਾਕਾਤ ਕਰਵਾਉਣ ਲੱਗੀ ਹਾਂ ਬੇਹੱਦ ਹੀ ਕਿਊਟ ਅਤੇ ਚਾਰਮਿੰਗ ਸਿੰਗਰ ਬ੍ਰੈਂਡਨ ਹੈਰੀ ਦੇ ਨਾਲ। ਸੋ ਇਹਨਾਂ ਦਾ ਸੌਂਗ ਆਇਆ ਬਹੁਤ ਹੀ ਖੂਬਸੂਰਤ ਸੌਂਗ ਹੈ ਲਵ ਟਾਕ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਇਹਨਾਂ ਬਾਰੇ ਜਾਣਾਂਗੇ ਅਤੇ ਗਾਣੇ ਬਾਰੇ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਬਹੁਤ ਜੀ ਵਧੀਆ। ਵਧੀਆ, ਠੀਕ ਚੱਲ ਰਿਹਾ? ਆਲ ਗੁੱਡ। लव टॉक बहुत ही प्यारा गाना है, बहुत ही रोमांटिक है, हर एक फ्लेवर नज़र आ रहा है, तुसी भी बहुत खूबसूरत नज़र आ रहे हो। की कहोगे सॉन्ग दी? सॉन्ग लिए बस यही कहूँगा भी सारे अपना लव एंड सपोर्ट दो, सॉन्ग तुहाडे सारयां लिए मैं अपनी यू नो बेस्ट किया, तो तुसी भी वो सॉन्ग नू समझो, लाइक करो, प्यार दो, तो उन्होंने हिट करो। अच्छा, मैं सुनिया हूँ रिसेंटली इंटरव्यू दौरान कि तुसी पहला कवर शुरू किया सी, उस तो बाद अपना ट्रैक जी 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 किवें सबब बनया, मतलब एल्बम ले सॉन्ग ले? वेल एक्चुअली जड़े कवर सॉन्ग सीगे वो मोस्टली मैं लाइक यू नो रिकॉर्ड करांदा सीगा एंड वो अपने कोल ही रखता सीगा जी, इट्स नॉट लाइक वी मैं उन्होंने पोस्ट करता सीगा। हाँ जी, एक दो पहला किते सीगे, बट ओनली एक दो, वैसे मैं लाइक करता नहीं सीगा, दैट इज मोर लाइक वी मैं स्टूडियो नू स्टूडियो दा एक्सपीरियंस लेना चाहता सीगा, ते अपने आप नू सुन सुन के होर ज़्यादा इनहेंस करना चाहता सीगा, सो उस कारण मैं कवर सॉन्ग्स लाइक यू नो डब करता सी। एक अलग ही दीवानापन नज़र आ रहा है गायकी ले, मतलब कदों शौक पे? हले उम्र भी बहुत छोटी। हाँ जी, हले आई एम 19, ते शौक पे मैनू व्हेन आई वाज 10-11 इयर्स ओल्ड। या जी नहीं, मैनू की कहते ने इनकरेज किया मेरे फादर ने, तो मेरे पापा ने मैनू बहुत सपोर्ट किया। व्हेन आई वाज 11 उन्होंने मैनू एक बार कहा सीगा भी यार गाना सुना, एंड तद मैं US तो आया हुआ सीगा उन्होंने कोल, सो मैं बेसिकली स्टडी US की है, तो इतने जब मैं आया तो उन्होंने मैं क्या यार गाना सुना, सो आई वॉज लाइक आई कैन सिंग इंग्लिश सॉन्ग बट आई कैन सिंग पंजाबी और हिंदी, सो वो मैं कहते वो यार तू चंगा बंदा है भी, फिर की हो गया तू इंग्लिश ही सुना दे सानू, म्यूजिक की तो सेंस हैगी है, तो मैं क्या ठीक है। सो मैं उन्होंने सॉन्ग सुनाया, इट वॉज जस्टिन बीबर सॉन्ग बॉयफ्रेंड, दो लाइन आप ओके जी, तो फिर उस तो बाद ਉਹ ਕਹਿੰਦ ਉਹਨਾਂ ਨੇ ਮੈਨੂੰ ਲਾਈਕ ਯੂ ਨੋ ਨਾਲ ਹੀ ਉਹ ਮੈਨੂੰ ਸਟੂਡੀਓ ਲੈ ਗਏ ਆਪਣੇ ਫਰੈਂਡ ਦੇ, ਅਤੇ ਆਪਣੇ ਫਰੈਂਡ ਦੇ ਸਟੂਡੀਓ ਲੈ ਗਏ ਉਹ ਮੈਨੂੰ, ਅਤੇ ਉੱਥੇ ਜਾ ਕੇ ਮੈਂ ਆਪਣਾ ਫਸਟ ਸੌਂਗ ਜਿਵੇਂ ਡੱਬ ਕੀਤਾ ਕਵਰ ਸੌਂਗ, ਦੈਟ ਵਾਜ਼ ਅ ਫੀਲਿੰਗ। ਜਦ ਮੈਂ ਸਟੂਡੀਓ ਐਂਟਰ ਹੋਇਆ ਮੈਨੂੰ ਐਂ ਲੱਗਿਆ ਵੀ ਯਾਰ ਇਹ ਕਿੱਥੇ ਸੀ ਫੀਲਿੰਗ ਇੰਨੇ ਸਾਲਾਂ ਤੋਂ, ਵੀ ਲਾਈਕ ਇੱਥੇ ਮੈਂ ਲਾਈਕ ਇੱਥੇ ਹਾਂ ਮੈਂ ਇੱਥੇ ਜਾਣਾ, ਅਤੇ ਫਿਰ ਉਹ ਤੋਂ ਬਾਅਦ ਅਸੀਂ ਡੱਬ ਕੀਤਾ, ਵਧੀਆ ਲੱਗਿਆ, ਮੈਨੂੰ ਵੀ ਲੱਗਿਆ ਵੀ ਹਾਂ ਯਾਰ ਗੱਲਬਾਤ ਹੈਗੀ ਹੈ, ਅਤੇ ਬਾਕੀ ਮੇਰੇ ਫਾਦਰ ਨੂੰ ਪਤਾ ਹੀ ਸੀਗਾ ਵੀ ਹਾਂ ਯਾਰ ਇਹ ਕਰ ਸਕਦਾ ਕੁਛ, ਸੋ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ, ਕਰਦੇ ਰਹੇ, ਅਤੇ ਹੁਣ ਫਿਰ ਅੱਜ ਮੈਂ ਆਪਣਾ ਪਹਿਲਾ ਡੈਬਿਊ ਰਿਲੀਜ਼ ਕਰ ਚੁੱਕਿਆ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਮੈਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਨੇ, ਸ਼ਿਵਜੋਤ ਭਾਜੀ, ਰਵਨੀਤ ਭਾਜੀ, ਹਾਂਜੀ ਹਾਂਜੀ, ਗੋਲਡੀ ਭਾਜੀ, ਸੱਤਾ ਭਾਜੀ, ਸਾਰਿਆਂ ਦਾ ਬਹੁਤ ਬਹੁਤ ਥੈਂਕਸ। ਮੈਨੂੰ ਲੱਗਦਾ ਮੈਂ ਦਿਲੋਂ ਚੀਜ਼ ਬਣਾਈ ਸੀਗੀ ਅਤੇ ਉਹਨਾਂ ਦੇ ਦਿਲ ਨੂੰ ਟੱਚ ਕਰ ਗਈ, ਬਸ ਮੈਨੂੰ ਇਹੀ ਲੱਗਦਾ।
ਅੱਛਾ ਇਹ ਗਾਣੇ ਦੇ ਲਿਰਿਕਸ ਵੀ ਤੁਸੀਂ ਆਪ ਲਿਖੇ ਹੋ, ਮਤਲਬ ਬਹੁਤ ਹੀ ਕਹਿ ਸਕਦੇ ਸ਼ਾਇਰਾਨਾ ਮਿਜ਼ਾਜ ਹੈ ਜਾਂ ਰੋਮਾਂਟਿਕ? ਵੈਲ ਐਕਚੁਅਲੀ ਮੈਂ ਕੀ ਕਹਿੰਦੇ ਨੇ ਹੌਲੀ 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 ਜਿੱਦਾਂ ਜਿੱਦਾਂ ਮੇਰਾ ਐਕਸਪੀਰੀਅੰਸ ਵੱਧਦਾ ਗਿਆ ਮੈਂ ਲਿਰਿਕਸ ਵੀ ਲਿਖਣੇ ਸ਼ੁਰੂ ਕਰਤੇ, ਕੀ ਕਹਿੰਦੇ ਨੇ ਸੌਂਗ ਰਾਈਟਿੰਗ ਕੰਪੋਜ਼ਿੰਗ ਸਾਰਾ ਕੁਛ ਸ਼ੁਰੂ ਕਰਤਾ। ਬਟ ਇਹਦੇ ਵਿੱਚ ਜਿਹੜਾ ਆਪਣੇ ਲਿਰਿਕਸ ਲਿਖੇ ਨੇ ਪੰਜਾਬੀ ਲਿਰਿਕਸ, ਦੈਟ ਇਜ਼ ਰਿਟਨ ਬਾਏ ਮਾਈਕਲ ਵੀਰੇ। ਅਤੇ ਮਾਈਕਲ ਵੀਰੇ ਨੇ ਬਹੁਤ ਵਧੀਆ ਸਪੋਰਟ ਕੀਤਾ ਅਤੇ ਉਹਨਾਂ ਨੇ ਬਹੁਤ ਸੋਹਣਾ ਮੈਨੂੰ ਗਾਣਾ ਲਿਖ ਕੇ ਦਿੱਤਾ, ਦਿਲ ਦੀਆਂ ਗੱਲਾਂ। ਇਹ ਗਾਣਾ ਲਵ ਟੋਕ ਮਾਈਕਲ ਵੀਰੇ ਨੇ ਲਿਖਿਆ, ਜਿਹੜਾ ਰੈਪ ਹੈ ਇੰਗਲਿਸ਼ ਉਹ ਮੈਂ ਲਿਖਿਆ। ਜੀ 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 ਰੈਪ ਸੁਣਨਾ ਚਾਹਾਂਗੇ। ਬੇਬੀ ਆਈ ਜਸਟ ਵਾਂਟ ਟੂ ਕੈਨ ਵੇ ਦੈਟ ਆ ਰੀਲੀ ਲਵ ਯੂ ਗਰਲ, ਆਈ ਜਸਟ ਵਾਂਟ ਟੂ ਬੀ ਅਰਾਊਂਡ ਆਲ ਡੇ ਆਲ ਨਾਈਟ ਬੇਬੀ ਗਰਲ, ਯੂ ਲਵ ਦਾ ਵੇ ਯੂ ਟਾਕ, ਆਈ ਲਵ ਦਾ ਵੇ ਯੂ ਸਮਾਈਲ, ਆਈ ਲਵ ਦਾ ਵੇ ਯੂ ਵਾਕ ਇਨ ਦੋਜ਼ ਰੈਡ ਬਾਟਮ ਹੀਲਸ ਗਰਲ, ਕਮ ਔਨ ਇੱਕ ਵਾਰੀ ਗੱਲ ਤਾਂ ਸੁਣ ਲੈ ਮੇਰੀ ਬੇਬੀ ਗਰਲ, ਆ ਜਾ ਇੱਕ ਵਾਰੀ ਹਾਂ ਤਾਂ ਕਰ ਦੇ ਮੈਨੂੰ ਬੇਬੀ ਗਰਲ। ਥੈਂਕ ਯੂ ਸੋ ਮਚ। ਪੰਜਾਬੀ ਬੋਲਣੀ ਥੋੜੀ ਔਖੀ ਨਹੀਂ ਲੱਗ ਰਹੀ, ਮਤਲਬ ਸਿੱਖਣਾ ਪਿਆ? ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਇੱਥੇ ਆ ਗਿਆ ਸੀਗਾ ਵੈਨ ਆਈ ਵਾਸ 10-11 ਈਅਰ ਓਲਡ, ਤਾਂ ਮੈਂ ਇੱਥੇ ਆਪਣੇ 4-5 ਸਾਲ ਲਾਏ ਵਧੀਆ, ਅਤੇ ਮੇਰੇ ਮਨ 'ਚ ਇਹੀ ਸੀਗਾ ਵੀ ਯਾਰ ਹੁਣ ਪੰਜਾਬੀ ਸਿੱਖਣੀ ਹੈ, ਬਿਕੋਜ਼ ਮੈਂ ਚਾਹੁੰਦਾ ਸੀਗਾ ਵੀ ਮੈਂ ਜੇ ਸਿੰਗਰ ਬਣਾ ਤਾਂ ਮੈਂ ਪੰਜਾਬੀ ਗਾਵਾਂ, ਬਿਕੋਜ਼ ਮੈਨੂੰ ਪੰਜਾਬੀ ਨਾਲ ਵੈਸੇ ਇੱਕ ਬਹੁਤ ਪਿਆਰ ਜਿਹਾ ਹੈ, ਲੇਕਿਨ ਉਹ ਆਪਾਂ ਕਹਿੰਦੇ ਨਾ ਆਪਣੀ ਰੂਟਸ ਹੈ ਪੰਜਾਬ 'ਚ, ਸੋ ਉਹ ਕਦੇ ਖਤਮ ਨਹੀਂ ਹੋ ਸਕਦੀਆਂ। ਅਤੇ ਮੈਂ ਤਾਂ ਹੀ ਫਿਰ ਪੰਜਾਬੀ ਸਿੱਖੀ ਚੰਗੀ ਤਰ੍ਹਾਂ, ਮੇਰੇ ਫਰੈਂਡਸ ਬਣੇ ਪੰਜਾਬ 'ਚ, ਅਤੇ ਆਪਾਂ ਕਹਿੰਦੇ ਨਾ ਵੀ ਪੰਜਾਬ ਦੀ ਹਵਾ ਉਹ ਲੱਗ ਹੀ ਜਾਂਦੀ ਹੁੰਦੀ ਹੈ, ਉਹ ਬਸ ਲੱਗ ਗਈ ਅਤੇ ਆਪਾਂ ਸਿੱਖ ਗਏ ਬਹੁਤ ਵਧੀਆ ਪੰਜਾਬੀ। ਅਤੇ ਫਿਰ ਉਹ ਤੋਂ ਬਾਅਦ ਮੈਂ ਆਪਣਾ ਪਹਿਲਾ ਟਰੈਕ ਕੀਤਾ ਜਿਹਦੇ ਵਿੱਚ ਮੈਂ ਇੰਗਲਿਸ਼ ਲਿਖਿਆ, ਅਤੇ ਯੂ ਨੋ ਇੰਗਲਿਸ਼ ਰੈਪ ਇਸ ਲਈ ਕੀਤਾ ਬਿਕੋਜ਼ ਮੈਂ ਚਾਹੁੰਦਾ ਵੀ ਆਪਾਂ ਪੰਜਾਬ ਨੂੰ ਹੋਲੀਵੁੱਡ 'ਚ ਹੀ ਰਿਪ੍ਰੈਜੈਂਟ ਕਰੀਏ, ਸੋ ਮੈਂ ਇੰਟਰਨੈਸ਼ਨਲ ਸੋਚ ਕੇ ਹੀ ਚੱਲ ਰਹੀ ਹਾਂ। ਬਿਲਕੁਲ, ਜਿਵੇਂ ਸਿੱਧੂ ਦਾ ਨਾਮ ਆ ਜੀ ਜੀ, ਉਹ ਤਾਂ ਜੀ ਲੈਜੈਂਡ ਨੇ, ਅਤੇ ਉਹਨਾਂ ਦਾ ਕੀ ਹੀ ਕਹਿਣਾ, ਉਹਨਾਂ ਤੋਂ ਹਮੇਸ਼ਾ ਇੰਸਪਾਇਰ ਹੁੰਦਾ ਆਇਆ, ਅਤੇ ਬਸ ਉਹ ਸਾਰਿਆਂ ਲਈ ਇੰਸਪੀਰੇਸ਼ਨ ਹੀ ਨੇ। ਬਿਲਕੁਲ, ਔਰ ਖਾਸ ਕਰ ਦਿਲਜੀਤ ਦੋਸਾਂਜ ਇਸ ਟਾਈਮ ਰੌਕ ਕਰ ਰਹੇ ਨੇ, ਬਸ ਉਹਨਾਂ ਨੂੰ ਦੇਖ ਕੇ ਇੰਸਪੀਰੇਸ਼ਨ ਮਿਲਦੀ ਹੈ ਵੀ ਇੱਕ ਦਿਨ ਆਪਾਂ ਵੀ ਪਹੁੰਚਾਂਗੇ। ਬਿਲਕੁਲ ਜੀ। ਅੱਛਾ, ਆਈਡਲ ਕਿਹਨੂੰ ਮੰਨਦੇ ਹੋ, ਕਿਹਨੂੰ ਬਹੁਤ ਜ਼ਿਆਦਾ ਫੋਲੋ ਕਰਦੇ ਹੋ, ਸੁਣਦੇ ਹੋ? ਜੀ, ਜਸਟਿਨ ਬੀਬਰ। ਅੱਛਾ। ਹਾਂਜੀ, ਉਹ ਬਚਪਨ ਤੋਂ ਸੁਣਦਾ ਆ ਰਿਹਾ, ਅਤੇ ਉਹਨਾਂ ਨੂੰ ਦੇਖ ਕੇ ਬਸ ਐਂ ਹੀ ਲੱਗਦਾ ਵੀ ਇੱਕ ਦਿਨ ਇੱਥੇ ਪਹੁੰਚਣਾ, ਤੇ ਇੱਥੇ ਪੰਜਾਬ ਰਿਪ੍ਰੈਜ਼ੈਂਟ ਹੋਊਗਾ ਜਿੱਥੇ ਜਸਟਿਨ ਬੀਬਰ ਲਾਈਕ ਯੂ ਨੋ ਕਰ ਰਿਹਾ ਸਰ। ਵਾਓ, ਬਹੁਤ ਸੋਹਣੀ ਸੋਚ ਆ, ਸੋਚ ਨੂੰ ਸਲਾਮ, ਤੇ ਵੱਡੇ ਵੱਡੇ ਆਰਟਿਸਟ ਜਿੰਨਾ ਪਿਆਰ ਸਪੋਰਟ ਦੇ ਰਹੇ ਨੇ ਤੁਹਾਡੇ ਗਾਣੇ ਨੂੰ, ਤੇ ਹੋਪ ਕਿ ਤੁਸੀਂ ਵੀ ਦਿਨ ਦੁਗਣੀ ਰਾਤ ਚੌਕ ਦੀ ਤਰੱਕੀ ਕਰੋ। ਇੱਕ ਗਾਣਾ ਆ ਹੁਣ ਪਾਈਪਲਾਈਨ 'ਚ, ਹੋਰ ਕਿੰਨੇ ਨੇ? ਜੀ, ਗਾਣੇ ਬਹੁਤ ਨੇ, ਤੁਸੀਂ ਬਸ ਪਿਆਰ ਦਿੰਦੇ ਰਹੋ, ਸੋ ਮੈਂ ਛੇਤੀ ਛੇਤੀ ਕੱਢਦਾ ਰਹਾਂ ਸੌਂਗਸ, ਤੇ ਬਹੁਤ ਵਧੀਆ ਵਧੀਆ ਸੌਂਗਸ ਤਿਆਰ ਨੇ, ਅੱਗੇ ਵੀ ਰੈਡੀ ਨੇ ਜੀ, ਤੇ ਜਲਦੀ ਆਪਣਾ ਫਿਰ ਸੈਕਿੰਡ ਵੀ ਆ ਜਾਊ। ਅੱਛਾ, ਫਾਦਰ ਸਾਹਿਬ ਬਾਰੇ ਦੱਸੋਗੇ ਥੋੜਾ, ਕਿਉਂਕਿ ਇੱਕ ਫਾਦਰ ਜੋ ਹੈ ਨਾ ਉਹ ਸੂਰਜ ਹੈ ਜਿਸ ਦੀ ਕਿਰਨ ਰੋਸ਼ਨੀ ਸਾਡੇ ਤੇ ਪੈ ਰਹੀ ਹੈ, ਫਿਰ ਆਪਾਂ ਸ਼ਾਈਨ ਕਰ ਰਹੇ ਹਾਂ। ਦੇਖੋ ਜੀ, ਮੈਂ ਸਿਰਫ ਗਨ ਠੀਕ ਹੈ, ਜੋ ਮੇਰਾ ਲਾਈਕ ਯੂ ਨੋ ਮੇਰੀ ਬੈਕ ਹੈ, ਮੇਰੀ ਸਪੋਰਟ ਹੈ, ਮੇਰਾ ਸ਼ੈਲਟਰ ਹੈ, ਉਹ ਮੇਰੇ ਫਾਦਰ ਨੇ। ਜੇ ਉਹ ਨਾ ਹੋਣ ਤਾਂ ਮੈਂ ਤਾਂ ਕਿਤੇ ਨਹੀਂ ਨਾ, ਉਹਨਾਂ ਕਾਰਨ ਹੀ ਮੈਂ ਕਰ ਰਿਹਾ ਤੇ ਕਰਾਂਗਾ, ਤੇ ਅੱਜ ਜਿੱਥੇ ਵੀ ਆਉਣਾ ਕਰਨੀ। ਬਿਲਕੁਲ। ਅੱਛਾ, ਹੋਰ ਕੌਣ ਕੌਣ ਹੈ ਫੈਮਿਲੀ 'ਚ? ਮੇਰੇ ਮਦਰ ਨੇ ਤੇ ਮੇਰੀ ਸਿਸਟਰ। ਅੱਛਾ, ਤੁਹਾਡਾ ਗਾਣਾ ਜਦ ਫਸਟ ਟਾਈਮ ਬਣ ਕੇ ਰੈਡੀ ਹੋ ਕੇ ਜਦ ਤੁਸੀਂ ਦੇਖਿਆ ਅੱਗੇ ਮੰਮਾ ਨੂੰ ਡੈਡੀ ਨੂੰ ਦਿਖਾਇਆ, ਫਿਰ ਉਹਨਾਂ ਦਾ ਕੀ ਐਕਸਪੀਰੀਅੰਸ ਸੀ, ਮਤਲਬ ਕੀ ਰਿਐਕਸ਼ਨ ਸੀ ਉਸ ਟਾਈਮ? ਦੇਖੋ ਜੀ, ਵੈਨ ਵੈਨ ਦਾ ਸੌਂਗ ਰਿਲੀਜ਼ਡ, ਉਹ ਤੋਂ ਬਾਅਦ ਅਸੀਂ ਟੀਵੀ 'ਤੇ ਲਾਇਆ ਮੇਰਾ ਸੌਂਗ, ਅਤੇ ਮੇਰੇ ਮੰਮਾ ਦੀ ਅੱਖਾਂ ਭਰੇ ਆਈਆਂ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਦੇਖ ਕਿੰਨੇ ਦੇਰ ਤੋਂ ਆਪਾਂ ਲੱਗੇ ਸੀਗੇ, ਅਤੇ ਅੱਜ ਤੂੰ ਫਾਈਨਲੀ ਇੱਥੇ ਦੇਖਣ ਲੱਗ ਪਿਆ। ਲਾਈਕ ਉਹਨਾਂ ਨੂੰ ਇੱਕ ਬਹੁਤ ਇਮੋਸ਼ਨਲ ਮੂਮੈਂਟ ਸੀ ਉਹਨਾਂ ਲਈ, ਅਤੇ ਉਹਨਾਂ ਨੇ ਮੈਨੂੰ ਕਿਹਾ ਵੀ ਇਹ ਤੇਰੇ ਪਾਪਾ ਦਾ ਸੁਪਨਾ ਸੀਗਾ, ਅਤੇ ਅੱਜ ਉਹ ਆਪਣੇ ਬੱਚੇ 'ਚ ਪੂਰਾ ਕਰ ਰਹੇ ਨੇ। ਵਾਓ। ਅੱਛਾ, ਇੱਕ ਚੀਜ਼ ਹੈ ਨਾ ਕਿ ਮੰਮਾ ਪਾਪਾ ਦਾ ਜੋ ਸੁਪਨਾ ਅਸੀਂ ਜਦ ਪੂਰਾ ਕਰਦੇ ਇੱਕ ਅਲੱਗ ਹੀ ਫੀਲਿੰਗ ਹੁੰਦੀ ਹੈ ਫੈਮਿਲੀ ਦੇ ਵਿੱਚ, ਅਤੇ ਤੁਹਾਨੂੰ ਸ਼ੌਕ ਤੁਹਾਡਾ ਆਪਣਾ ਵੀ ਸੀ ਜਾਂ ਫਿਰ ਤੁਹਾਨੂੰ ਲੱਗ ਰਿਹਾ ਕਿ ਨਹੀਂ ਮਿਹਨਤ ਕਰਨਾ ਪਿਆ, ਸਿੱਖਣਾ ਪਿਆ ਫਿਰ ਜਾ ਕੇ, ਜਾਂ ਫਿਰ ਬਚਪਨ ਤੋਂ ਹੀ ਸੋਚ ਲਿਆ ਸੀ ਕਿ ਨਹੀਂ ਮੈਂ ਕਰ ਸਕਦਾ? ਦੇਖੋ ਜੀ, ਗੱਲ ਕੀਤੀ ਜਾਵੇ, ਮੇਰਾ ਤਾਂ ਪਹਿਲਾਂ ਤਾਂ ਦੇਖੋ ਸ਼ੁਰੂ 'ਚ ਇੰਟਰਸਟ ਸੀਗਾ ਵੀ ਮੈਂ ਵੀ ਆਪਣੇ ਡੈਡ ਵਾਂਗੂ ਪੁਲਿਸ ਸਰਵਿਸਿਸ 'ਚ ਜਾਵਾਂ, ਔਫਿਸਰ ਬਣਾ, ਬਿਕੋਜ਼ ਮੈਨੂੰ ਉਹ ਯੂ ਨੋ ਯੂਨੀਫਾਰਮ ਦੇਖ ਕੇ ਇੱਕ ਅਲੱਗ ਹੀ ਫੀਲਿੰਗ ਆਉਂਦੀ ਹੈ, ਅਤੇ ਉਹ ਅੱਜ ਵੀ ਆਉਂਦੀ ਹੈ ਉਹਨਾਂ ਨੂੰ ਦੇਖ ਕੇ। ਬਟ ਬਿਕੋਜ਼ ਮੇਰੇ ਡੈਡ ਨੇ ਇੰਨਾ ਮੈਨੂੰ ਇਨਕਰੇਜ ਕੀਤਾ, ਮਤਲਬ ਜਦ ਮੇਰੀ ਏਜ ਕੁਛ ਵੀ ਨਹੀਂ ਸੀਗੀ,
उस दिन तो बाद मेरा अपना इन्ना इंटरेस्ट बनने लग पिया लाइन च भी मैं उस दिन सोच लिया सीगा भी जे बनना है तो सिंगर बनना है बस। अच्छा एक चीज़ है कि जब आप होर लिखन की प्रैक्टिस करते हैं लिखते हैं जिवें इंग्लिश रैप लिखे सॉन्ग्स राइटिंग वाल भी इंटरेस्ट है लिख रहे हो अपने गाने जी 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 ए तो बाद जिहड़ा सॉन्ग है उहदे विच भी मैं लाइक यू नो हाफ लिखा होया ते हाफ अपने माइकल वीरे ने लिखा होया ते उस तो बाद भी जो सोंग आना लाइक काफ़ी सोंग्स मैं सारे फुल आप लिखे हुए ने ते बहुत सोहने सोहने आ रहे ने बस तुसी प्यार दिंदे रहो ताही मैं फिर छेती छेती पेश करांगा। एक चीज़ होंदी ना जब टीम सानू बेस्ट मिल जावे फिर उस तो बाद कहने की कोई भी तरक्की नू रोक नहीं सकदा टीम च कौन कौन है जिन्हां बहुत सपोर्ट समझ रहे हो इस टाइम। देखो जी टीम तो देखो मेन तो होंदी है सब तो पहला अपने पेरेंट्स जिन्हां तो ही मैं सलाह लैना कोई भी चीज़ हो सब तो पहला मैं डिस्कस भी उन्होंने ही करदा बिकॉज जिहड़ी चीज़ तुसीं डिस्कस अपने पेरेंट्स नाल करोगे वो चीज़ का रिजल्ट बेस्ट निकलूगा क्योंकि पेरेंट्स तुहाडे कोई होर नहीं बन सकता ना तुहाडा कोई माँ बन सकती है ना तुहाडा कोई बाप बन सकता सो मतलब वो तो गल एक साइड पर है बाकी जिवें मेरे जिवें सोंग राइटर ने माइकल वीरे तो म्यूजिशियन मैविन वीरे म्यूजिक प्रोड्यूसर तो उन्होंने भी मैनू बहुत लाइक सपोर्ट की उन्होंने रह के मैनू भी बहुत कुछ सीखने को मिलया तो जिवें आप कहने भी टीम कट्ठी ग्रो की सो मतलब बहुत वधिया लगे। बिल्कुल अच्छा थोड़े टाइम पिछे जाके जो देखिए फिर उस टाइम किस तरह का स्ट्रगल देखना पाया जब मेहनत करनी पी किस तरह के अप्स एंड डाउनस आए। देखो जी खास करके जब कोई भी वैसे तो काम हो अप्स एंड डाउनस तो आते हैं दैट इज़ लाइक प्रीटी नॉर्मल पर आप लाइक वो चीज़ में बहुता लाइक वड्डी गल नहीं बनावांगे बट जे आप जे कही अप्स एंड डाउनस बारे ठीक है कुछ चीज़ा सीखने मिलदियां ने हौली हौली ही सीखिया जांदियां ने ते मेरी तो हजे एज भी कुछ नहीं उस हिसाब नाल बट बिकॉज मैं छेती स्टार्ट किया सी आई कैन से भी मेरी हाँ वड्डी जर्नी सीगी इत्थे तक भी ਤਾਂ ਉਹਦੇ ਵਿੱਚ ਹਾਂਜੀ ਬਹੁਤ ਕੁਝ ਚੀਜ਼ਾਂ ਦੇਖੀਆਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਫਾਈਵ ਫਿੰਗਰਸ ਆਰ ਨੋਟ ਇਕੁਅਲ ਤਾਂ ਕਿੰਨੇ ਲੋਕ ਇਹੋ ਜਿਹੇ ਮਿਲੇ ਜਿੱਥੋਂ ਥੋੜ੍ਹਾ ਥੋੜ੍ਹਾ ਲਾਈਕ ਇਹਨੂੰ ਧੋਖਾ ਵੀ ਮਿਲਿਆ ਕਿੰਨੇ ਲੋਕ ਬਹੁਤ ਵਧੀਆ ਵੀ ਮਿਲੇ ਜਿਹੜੇ ਸਪੋਰਟ ਕਰਦੇ ਸੀਗੇ ਤਾਂ ਮਤਲਬ ਹਰ ਇੱਕ ਤਰ੍ਹਾਂ ਦੇ ਮਿਲੇ ਅਤੇ ਹੌਲੀ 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 ਹੀ ਸਮਝ ਆਇਆ ਵੀ ਹਾਂ ਯਾਰ ਐਵੇਂ ਕਰਨਾ ਇੱਥੇ ਇੰਨਾ ਕੁ ਰਿਐਕਟ ਕਰਨਾ ਇੱਥੇ ਇੰਨਾ ਨਹੀਂ ਕਰਨਾ ਸੋ ਹੌਲੀ ਹੌਲੀ ਮਿਲਣਾ ਵਰਤਣਾ ਸਮਝ ਆਇਆ ਦੁਨੀਆਦਾਰੀ ਸਮਝ ਆਈ ਬਾਕੀ ਪਿਆਰ ਦੇਖੋ ਬਹੁਤ ਕਰਦੇ ਨੇ ਤੇ ਮੈਂ ਵੀ ਸਾਰਿਆਂ ਨੂੰ ਬਹੁਤ ਪਿਆਰ ਕਰਦਾ। ਅੱਛਾ ਇੰਡਸਟਰੀ ਕਿੰਨੀ ਵੈਲਕਮਿੰਗ ਲੱਗਦੀ ਹੈ? ਇੰਡਸਟਰੀ ਜੀ ਬਹੁਤ ਵੈਲਕਮਿੰਗ ਲੱਗ ਰਹੀ ਹੈ ਹਜੇ ਤਾਂ ਤੇ ਉਹਦਾ ਰੀਜ਼ਨ ਇਹ ਹੈ ਵੀ ਦੇਖੋ ਮੈਂ ਦਿਲੋਂ ਸੌਂਗ ਬਣਾਇਆ ਸੀਗਾ ਤੇ ਮੈਨੂੰ ਦਿਲੋਂ ਪਿਆਰ ਵੀ ਦੇ ਰਹੇ ਨੇ ਤੇ ਆਪਣੇ ਜਿੰਨੇ ਆਰਟਿਸਟ ਭਰਾ ਨੇ ਉਹ ਵੀ ਲਾਈਕ ਸ਼ੇਅਰ ਕਰ ਰਹੇ ਨੇ ਤੇ ਮੈਨੂੰ ਵੀ ਬਹੁਤ ਵਧੀਆ ਲੱਗ ਰਿਹਾ ਤੇ ਮੈਨੂੰ ਲੱਗ ਰਿਹਾ ਵੀ ਮੈਂ ਜਿਹੜੀ ਚੀਜ਼ ਇੱਕ ਦਿਲੋਂ ਬਣਾਈ ਸੀ ਉਹ ਉਹਨਾਂ ਦੇ ਹਾਰਟਸ ਤੱਕ ਟੱਚ ਕਰ ਰਹੀ ਹੈ। ਦਿਲ ਨੂੰ ਕੋਈ ਹੋਰ ਨਹੀਂ ਹੋ ਮਾਲੀ ਜਿਵੇਂ ਰੱਖ ਦੇ ਖਿਆਲ ਬਿੱਲੋ ਫੁੱਲਾਂ ਦਾ ਨੀ ਓਵੇਂ ਤੇਰੇ ਨਾਲ ਰਹਿ ਕੇ ਤੇਰਾ ਮੈਂ ਖਿਆਲ ਕਰਾਂ ਦਿਲ ਦੀਆਂ ਗੱਲਾਂ ਕਰਾਂ ਬਿੱਲੋ ਤੇਰੇ ਨਾਲ ਕਰਾਂ ਦੇਵੇਂ ਤੂੰ ਜਵਾਬ ਤੇ ਮੈਂ ਬਿੱਲੋ ਹੈ ਸਵਾਲ ਕਰਾਂ। Thank you so much. ਬਹੁਤ ਹੀ ਖੂਬਸੂਰਤ ਸੌਂਗ ਹੈ ਤੇ ਬਹੁਤ ਚੰਗਾ ਲੱਗਿਆ ਗੱਲਬਾਤ ਕਰਕੇ ਹੋਪ ਕਿ ਬਾਰ ਬਾਰ ਮਿਲੀਏ ਤੁਹਾਡੇ ਨਵੇਂ ਨਵੇਂ ਗਾਣੇ ਦੇ ਨਾਲ ਹਿੱਟ ਕਰਦੇ ਰਹੋ ਰੌਕ ਕਰਦੇ ਰਹੋ ਸੋ ਤੁਸੀਂ ਵੀ ਸੁਣੋ ਇਹਨਾਂ ਦਾ ਗਾਣਾ ਔਰ ਪ੍ਰਥਮ ਨੇਮ ਮੈਂ ਜ਼ਰੂਰ ਇਹ ਸਵਾਲ ਮੇਰਾ ਬਹੁਤ ਜ਼ਰੂਰੀ ਸਵਾਲ ਰਹਿ ਗਿਆ ਬ੍ਰੈਂਡਨ ਹੈਰੀ ਤੇ ਪ੍ਰਥਮ ਇਹ ਮਤਲਬ ਨੇਮ ਚੇਂਜ ਕਰਨ ਦਾ ਪਲਾਨ ਕਿਸੇ ਨੇ ਸੁਜੈਸਟ ਕੀਤਾ ਸੀ? ਟੂ ਬੀ ਓਨੈਸਟ ਇੰਨਾ ਕਿਸੇ ਨੇ ਲਾਈਕ ਇਹਨੂੰ ਸੁਜੈਸਟ ਨਹੀਂ ਕੀਤਾ ਇਟਸ ਲਾਈਕ ਜਿਵੇਂ ਆਪਾਂ ਦੇਖਦੇ ਹਾਂ ਕਿੰਨੇ ਆਰਟਿਸਟ ਨੇ ਜਿਨ੍ਹਾਂ ਨੇ ਆਪਣਾ ਆਰਟਿਸਟ ਨੇਮ ਰੱਖਿਆ ਹੋਇਆ ਸੋ ਉਹਨਾਂ ਨੂੰ ਦੇਖ ਕੇ ਮੈਨੂੰ ਲੱਗਿਆ ਵੀ ਆਈ ਨੀਡ ਐਨ ਆਰਟਿਸਟ ਨੇਮ ਅਤੇ ਬਾਕੀ ਆਪਾਂ ਜਿਵੇਂ ਕਿ ਪੰਜਾਬੀ 'ਚ ਆਪਾਂ ਇੰਗਲਿਸ਼ ਕਰ ਰਹੇ ਹਾਂ ਸੋ ਉਹਦੇ ਨਾਲ ਕਿ ਆਪਾਂ ਯੂ ਨੋ ਵੈਸਟਰਨ ਜਾ ਰਹੇ ਹਾਂ ਹਿਪ ਹੋਪ ਐਂਡ ਅਰਬਨ ਮਿਊਜ਼ਿਕ ਨੂੰ ਪ੍ਰਮੋਟ ਕਰ ਰਹੇ ਹਾਂ ਸੋ ਮੈਂ ਚਾਹੁੰਦਾ ਸੀਗਾ ਵੀ ਆਪਣਾ ਨਾਮ ਵੀ ਕੁਛ ਇਹੋ ਜਿਹਾ ਹੀ ਹੋਵੇ ਸੋ ਜਿਹਦੇ ਨਾਲ ਲੱਗੇ ਵੀ ਹਾਂ ਯਾਰ ਵੀ ਇਹ ਉਹ ਕਰ ਰਿਹਾ ਸੋ ਦੈਟਸ ਵਾਈ ਆਈ ਕੈਪਟ ਮਾਈ ਨੇਮ ਬ੍ਰੈਂਡਨ ਹੈਰੀ। ਥੈਂਕ ਯੂ ਸੋ ਮਚ। ਸੋ ਹੁਣ ਤੁਸੀਂ ਵੀ ਜਾਓ ਯੂਟਿਊਬ 'ਤੇ ਇਹਨਾਂ ਦੇ ਚੈਨਲ 'ਤੇ ਜਾ ਕੇ ਸੁਣੋ ਸੌਂਗ ਇਹਨਾਂ ਦਾ ਲਵ ਟੌਕ 'ਤੇ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਗੱਲਬਾਤ ਕਿੱਦਾਂ ਲੱਗੀ ਇਹ ਵੀ ਜ਼ਰੂਰ ਦੱਸ ਦਿਓ ਦੇਖਦੇ ਰਹੋ ਪੰਜਾਬ ਪਲੱਸ ਟੀਵੀ। ਹੁਣ ਆਪਣੀ ਸ਼ਵੰਗ ਤੋਂ ਇਜਾਜ਼ਤ ਧੰਨਵਾਦ।